ਸਾਨੂੰ ਸਮਝ ਨਹੀਂ ਆਊਗੀ, ਸਾਰਾ ਕੁਛ ਸਮਝ ਆਊਗਾ। ਵੀਡੀਓ ਇੰਨੀ ਸਿੰਪਲ ਆਪਾਂ ਬਣਾਉਂਦੇ ਹਾਂ, ਸੀ ਵੀ ਬਣਾਉਣਾ, ਮੈਂ ਥੋੜ੍ਹੀ ਨਾਲ ਕਲਿੱਪ ਵੀ ਐਡ ਕਰ ਦੂੰਗਾ ਵਿੱਚ, ਵੀ ਜਿਹਨੂੰ ਨਹੀਂ ਪਤਾ ਲੱਗਦਾ ਸੀ ਵੀ ਕਿੱਦਾਂ ਬਣਾਉਣਾ ਇਟਲੀ ਦੇ ਵਿੱਚ। ਫਿਰ ਉਹਨਾਂ ਨੇ 5-6 ਦਿਨ ਦਾ ਮੇਰੇ ਕੋਲ ਟਾਈਮ ਲਿਆ, ਅਤੇ ਪੈਸੇ, ਹੁਣ ਤੁਸੀਂ ਮੇਰੇ ਕੋਲ ਪੈਸੇ ਬਾਰੇ ਪੁੱਛੂਗੇ, ਪੈਸੇ ਉਹਨਾਂ ਨੇ ਮੈਨੂੰ ਕਿਹੜੇ ਕਿਹੜੇ ਕੰਮਾਂ ਦੀ ਲੋੜ ਆ ਬੰਦਿਆਂ ਦੀ। ਇੱਥੇ ਭਾਜੀ ਇੰਜੀ ਕੰਮ ਦੇ ਵਿੱਚ ਤੁਹਾਨੂੰ ਉਹਨਾਂ ਨੇ ਸਮਾਨ ਦੇ ਜਾਣਾ ਹੈਗਾ ਆ, ਤੁਸੀਂ ਘਰ ਰੈਡੀ ਕਰਕੇ ਰੱਖਣਾ, ਉਹਨਾਂ ਨੇ ਉਹ ਦਿਨ ਤੁਹਾਨੂੰ ਮਤਲਬ ਕਿ ਟਾਈਮ ਦੱਸ ਦੇਣਾ ਵੀ ਆਪਾਂ ਹਫ਼ਤੇ ਬਾਅਦ ਆਵਾਂਗੇ, 2 ਹਫ਼ਤੇ ਬਾਅਦ ਆਉਂਗੇ, ਤੁਸੀਂ ਆਹ ਪੇਟੀ ਤਿਆਰ ਕਰ ਦਿਓ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਯੂਟਿਊਬ ਚੈਨਲ ਓਫੀਸ਼ਲ ਇਟਲੀ ਵਾਲੇ 'ਚ। ਅਤੇ ਅੱਜ ਕਾਹਲੀ ਕਾਹਲੀ 'ਚ ਵੀਡੀਓ ਰਿਕਾਰਡ ਨਹੀਂ ਕਰ ਰਹੀ, ਇਸ ਕਰਕੇ ਗੱਡੀ 'ਚ ਕਰਦੇ ਪਏ ਹਾਂ। ਅੱਜ ਤੁਸੀਂ ਟੋਪਿਕ ਪੜ੍ਹ ਹੀ ਲਿਆ ਹੋਣਾ ਹੈ ਵੀ ਆਪਾਂ ਅੱਜ ਆਪਣਾ ਟੋਪਿਕ ਹੈਗਾ ਆ ਵੀ ਇਟਲੀ 'ਚ ਆਪਾਂ ਜੋਬ ਕਿੱਦਾਂ ਲੱਭ ਸਕਦੇ ਹਾਂ। ਅਤੇ ਅੱਜ ਮੇਰੀ ਇੰਟਰਵਿਊ ਆ, ਠੀਕ ਆ, ਕਲੋਕਿਓ ਕਹਿੰਦੇ ਇਹਨੂੰ ਇਟਾਲੀਅਨ ਦੇ ਵਿੱਚ, ਕਲੋਕਿਓ ਮੈਂ ਤੋਂ ਆ ਮੇਰੀ ਏਜੰਸੀ ਦੇ ਵਿੱਚ ਜਿਹੜੇ ਕੰਮ ਲੱਭ ਕੇ ਦਿੰਦੀਆਂ ਏਜੰਸੀਆਂ, ਅਤੇ ਕਿਹੜੇ ਕਿਹੜੇ ਸਵਾਲ ਉਹਨਾਂ ਨੇ ਪੁੱਛੇ ਆ ਮੈਨੂੰ, ਅਤੇ ਕਿਹੜੀ ਕਿਹੜੀ ਏਜੰਸੀਆਂ ਇੱਥੇ ਕੰਮ ਲੱਭਣ ਵਾਸਤੇ, ਮੈਂ ਸਾਰਾ ਡਿਟੇਲ ਤੁਹਾਨੂੰ ਵੀਡੀਓ ਬਣਾਊਂਗਾ ਅੱਜ, ਅਤੇ ਬਣੇ ਰਹੋ ਵੀਡੀਓ 'ਚ। ਅਤੇ ਵੀਡੀਓ 'ਚ ਜੇ ਤੁਹਾਨੂੰ ਵਧੀਆ ਲੱਗੀ ਇਨਫੋਰਮੇਸ਼ਨ ਤਾਂ ਲਾਈਕ ਜ਼ਰੂਰ ਕਰਕੇ ਜਾਇਓ, ਜੇ ਨਹੀਂ ਵਧੀਆ ਲੱਗੀ ਕੋਈ ਚੱਕਰ ਨਹੀਂ। ਅਤੇ ਕੋਈ ਜੇ ਮਤਲਬ ਤੁਹਾਨੂੰ ਚੀਜ਼ ਨਹੀਂ ਪਤਾ ਲੱਗਦੀ ਹੈਗੀ ਜਾਂ ਇਟਲੀ ਬਾਰੇ ਤੁਸੀਂ ਕੁਛ ਪੁੱਛਣਾ ਆ, ਤੁਸੀਂ ਕਮੈਂਟ ਡਾਊਨ ਕਰਕੇ ਵੀ ਮੈਨੂੰ ਪੁੱਛ ਸਕਦੇ ਆ। ਮੈਂ ਜਾ ਰਿਹਾ ਹਾਂ ਕਾਹਲੀ ਦੇ ਵਿੱਚ, ਹਾਂ, ਕਿਉਂਕਿ 11:30 ਮੇਰਾ ਟਾਈਮ ਆ, 11:20 ਹੋ ਗਏ ਆ, ਅਤੇ ਮੈਂ ਤੁਹਾਨੂੰ ਜੋ ਜੋ ਮਤਲਬ ਕੀ ਹੋਊਗਾ ਅੰਦਰ, ਜੋ ਜੋ ਸਵਾਲ ਹੋਊਗਾ ਮੈਂ ਤੁਹਾਨੂੰ ਸਾਰਾ ਦੱਸੂਗਾ। ਦੇਖੋ ਜੀ ਚੁਗਲੀਆਂ ਨਹੀਂ ਕਰਨੀਆਂ ਹਟਦੀਆਂ, ਆਹ ਕੰਪਨੀ ਆ ਜਿਹਦੇ ਅੰਦਰ ਮੇਰੀ ਅੱਜ ਅਪੁਆਇੰਟਮੈਂਟ ਆ। ਦਿੱਤਾ ਆਹ ਦੇਖੋ ਲੋਕੀ ਇੱਥੇ ਯੂਰਪ 'ਚ ਸਾਈਕਲ ਕਿੱਦਾਂ ਚਲਾਉਂਦੇ ਆ, ਭਰਿਆ ਪਿਆ ਸਾਈਕਲ ਦੇ ਨਾਲ। ਜਿੱਦਾਂ ਤੁਸੀਂ ਦੇਖ ਸਕਦੇ ਆ ਔਫਿਸ 'ਚ ਆ ਚੁੱਕੇ ਹਾਂ, ਹੁਣ ਮੇਰੀ 2nd ਔਫਿਸ ਦੇ ਵਿੱਚ ਇੰਟਰਵਿਊ ਆ, ਠੀਕ ਆ ਨਾ। ਆ ਦੇਖੋ ਕਿੰਨਾ ਵਧੀਆ ਰੱਖਿਆ ਉਹਨਾਂ ਨੇ, ਐਂਟੀ ਸਟ੍ਰੈਸ ਕਹਿੰਦੇ ਇਹਨੂੰ, ਇੱਦਾਂ ਇੱਦਾਂ ਦੱਬੋ ਤੁਹਾਡਾ ਸਟ੍ਰੈਸ ਘਟੂਗਾ, ਕਿਉਂਕਿ ਕੰਮ ਨਹੀਂ ਮਿਲਦੇ ਪੈਣਾ ਇਟਲੀ 'ਚ। ਹਾਂਜੀ ਹੁਣ ਤੁਸੀਂ ਦੇਖਿਆ ਮੇਰੀ ਅਪੁਆਇੰਟਮੈਂਟ ਸੀਗੀ, ਅਤੇ ਉੱਥੇ ਵੀਡੀਓ ਨਹੀਂ ਬਣਾ ਸਕਦੇ ਸੀਗੇ, ਅਤੇ ਇਸ ਕਰਕੇ ਮੈਂ ਵੀਡੀਓ ਮਤਲਬ ਜਿੰਨੀ ਕੋਈ ਥੋੜ੍ਹੀ ਬਹੁਤੀ ਬਣ ਸਕਦੀ ਸੀ ਉਨੀ ਕੋਈ ਬਣਾਈ ਆ ਵੀਡੀਓ। ਅਤੇ ਇਹ ਏਜੰਸੀਆਂ ਆ ਇੱਥੇ ਇਟਲੀ ਦੇ ਵਿੱਚ, ਤੁਹਾਨੂੰ ਮੈਂ ਦੱਸ ਦਿੰਦਾ ਕਿੰਨੀਆਂ ਤਰ੍ਹਾਂ ਦੀ ਏਜੰਸੀਆਂ ਹੁੰਦੀਆਂ। ਤੁਸੀਂ ਜਦੋਂ ਗੂਗਲ ਦੇ ਉੱਤੇ ਲਵੋਰੋ LAVOR ਭਰੂੰਗੇ, ਉਹਦੇ 'ਚ ਏਜੰਸੀਆਂ ਨਿਕਲ ਆਉਣੀਆਂ ਤੁਹਾਡੇ ਲਾਗੇ, ਜਿੰਨੀਆਂ ਵੀ ਏਜੰਸੀਆਂ ਹੈਗੀਆਂ ਆ ਤੁਸੀਂ ਉਹਦੇ ਵਿੱਚ ਡਿਮਾਂਡਾਂ ਕਰ ਸਕਦੇ ਆ, ਅਪਲਾਈ ਕਰ ਸਕਦੇ ਆ ਕੰਮ ਵਾਸਤੇ। ਉਹ ਕਿਹੜੀਆਂ ਕਿਹੜੀਆਂ ਏਜੰਸੀਆਂ ਆ ਇੱਥੇ ਮਤਲਬ ਕਿ ਇਟਲੀ ਦੇ ਵਿੱਚ, ਖਾਸ ਕਰਕੇ ਈ-ਵਰਕ, ਠੀਕ ਆ, ਮੈਂ ਨਾਲ ਮਤਲਬ ਕਿ ਇੱਥੇ ਵੀਡੀਓ ਦੇ ਥੱਲੇ ਮਤਲਬ ਕਿ ਉਹਨਾਂ ਦਾ ਲੋਗੋ ਵੀ ਲਾ ਦੂੰਗਾ, ਅਤੇ ਤੁਸੀਂ ਮਤਲਬ ਕਿ ਟੈਨਸ਼ਨ ਨਾ ਲਈਓ ਵੀ ਤੁਹਾਨੂੰ ਸਮਝ ਨਹੀਂ ਆਊਗੀ, ਸਾਰਾ ਕੁਛ ਸਮਝ ਆਊਗਾ। ਵੀਡੀਓ ਇੰਨੀ ਸਿੰਪਲ ਆਪਾਂ ਬਣਾਉਂਦੇ ਹਾਂ, ਈ-ਵਰਕ, ਆਰੀਮੇਚੇ, ਠੀਕ ਆ, ਅਤੇ ਏਰੀਆ ਜੋਬ, ਠੀਕ ਆ, ਰਾਂਸਤਾਂਦ, ਠੀਕ ਆ, ਇਹ ਉਮਾਨਾ, ਅਲਚੈਂਤਰੋ,
ਤੇ ਇੱਦਾਂ ਦੀਆਂ ਕਈ ਕੰਪਨੀਆਂ ਤੁਸੀਂ ਜਦੋਂ ਮਤਲਬ ਕਰੋਗੇ ਆਪਣਾ ਭਰੋਂਗੇ ਗੂਗਲ ਦੇ ਵਿੱਚ ਵਰਕ ਇਨ ਇਟਲੀ ਜਾਂ ਵਰਕ ਨੀਅਰ ਮੀ ਏਜੰਸੀ ਏਜੰਦੇ ਜਾਂ ਕੁਛ ਵੀ ਭਰੋਂਗੇ ਉੱਥੇ ਸਾਰਾ ਮਤਲਬ ਤੁਹਾਨੂੰ ਆ ਜਾਣਾ ਹੈਗਾ ਆ। ਤੁਸੀਂ ਆਰਾਮ ਨਾਲ ਆਪਣਾ ਕਰਨਾ ਕੀ ਆ ਹੁਣ, ਪਹਿਲਾਂ ਤੁਸੀਂ ਉੱਥੇ ਜਾਣ ਵਾਸਤੇ ਇੱਦਾਂ ਹੀ ਨਹੀਂ ਤੁਸੀਂ ਜਾ ਸਕਦੇ, ਉੱਥੇ ਤੁਹਾਨੂੰ ਅਪੁਆਇੰਟਮੈਂਟ ਲੈਣੀ ਪੈਂਦੀ ਹੈ ਇੱਥੇ, ਠੀਕ ਆ ਨਾ। ਤੁਸੀਂ ਇੱਕ ਸੀ ਵੀ ਬਣਾਉਣਾ ਬਹੁਤ ਵਧੀਆ, ਜੇ ਤੁਸੀਂ ਨਵੇਂ ਹੈਗੇ ਆ ਤੁਹਾਨੂੰ ਸੀ ਵੀ ਇੱਥੇ ਨਹੀਂ ਬਣਾਉਣਾ ਆਉਂਦਾ, ਉਹਨੂੰ ਕੋਰੀਕੁਲਮ ਕਹਿੰਦੇ ਆ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ। ਤੁਸੀਂ ਕੈਨਵਸ ਖੋਲ੍ਹਣਾ ਆ, ਕੈਨਵਸ ਇੱਕ ਐਪ ਹੈਗੀ ਆ ਉਹਨੂੰ ਖੋਲ੍ਹਣਾ ਆ, ਉਹਦੇ ਵਿੱਚ ਜਾ ਕੇ ਇੱਕ ਰਿਜ਼ਿਊਮੇ ਜਾਂ ਸੀ ਵੀ ਤੁਸੀਂ ਭਰੋਂਗੇ ਉਹਦੇ ਵਿੱਚ ਤੁਸੀਂ ਜਾ ਕੇ ਆਪਣਾ ਰਿਜ਼ਿਊਮ ਬਣਾ ਸਕਦੇ ਆ, ਫੋਟੋ ਲਾਉਣੀ ਆ, ਨੇਮ ਲਿਖਣਾ ਆ, ਇੱਥੇ ਤੁਸੀਂ ਨੇਮ ਜਿਹੜਾ ਆ ਨਾਮ ਆਪਣਾ ਸਰਨੇਮ ਤੋਂ ਬਾਅਦ 'ਚੋਂ ਲਿਖਦੇ ਆ, ਠੀਕ ਆ ਨਾ। ਅਤੇ ਉੱਥੇ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਇਹ ਬੰਦੇ ਦਾ ਸਰਨੇਮ ਆ ਨੇਮ ਆ, ਠੀਕ ਆ। ਬਹੁਤ ਸਿੰਪਲ ਹੈਗਾ ਆ ਸੀ ਵੀ ਬਣਾਉਣਾ, ਮੈਂ ਥੋੜ੍ਹੀ ਨਾਲ ਕਲਿੱਪ ਵੀ ਐਡ ਕਰ ਦੂੰਗਾ ਵਿੱਚ ਵੀ ਜਿਹਨੂੰ ਨਹੀਂ ਪਤਾ ਲੱਗਦਾ ਸੀ ਵੀ ਕਿੱਦਾਂ ਬਣਾਉਣਾ ਇਟਲੀ ਦੇ ਵਿੱਚ। ਜਿੱਦਾਂ ਆਹ ਵਾਲੀ ਐਪ ਆ ਨਾ, ਇਹਨੂੰ ਇੱਦਾਂ ਖੋਲ੍ਹ ਲੈਣਾ ਆ, ਅਤੇ ਆ ਜਿੱਦਾਂ ਆਪਾਂ ਇੱਥੇ ਭਰ ਲੈਣਾ ਆ, ਉੱਪਰ ਆ ਰਿਹਾ ਮੈਂ ਪਹਿਲਾਂ ਹੀ ਭਰਿਆ ਰਿਜ਼ੂਮੇ, ਠੀਕ ਆ। ਇੱਦਾਂ ਭਰ ਲੈਣਾ ਰਿਜ਼ੂਮੇ, ਸਾਰਾ ਸਿਲੈਕਟ ਕਰ ਲਈਏ, ਠੀਕ ਆ। ਇਹਦਾ ਕੁੜੀ ਦਾ ਨਾਮ ਹੈਗਾ ਆ, ਇਹ ਸਾਰਾ ਤੁਸੀਂ ਤੁਹਾਨੂੰ ਅਟਾਰੀਅਮ ਦੇ ਵਿੱਚ ਕਨਵਰਟ ਕਰਨਾ ਪੈਣਾ, ਠੀਕ ਆ। ਪ੍ਰੋਫਾਈਲ ਨੂੰ ਜਿੱਦਾਂ ਜਾ ਕੇ ਇੱਥੇ ਐਡਿਟ ਕਰਕੇ ਪ੍ਰੋਫਾਈਲ ਨੂੰ ਅਟਾਰੀਅਮ 'ਚ ਕਹਿੰਦੇ ਪ੍ਰੋਫਾਈਲੋ, ਠੀਕ ਆ। ਫਿਰ ਬਾਕੀ ਤੁਸੀਂ ਆਪਣਾ ਸਾਰਾ ਕੁਛ ਅਟਾਰੀਅਮ 'ਚ ਲਿਖਣਾ, ਇੱਥੇ ਨਾਮ ਲਿਖ ਦਿਉ, ਸਿੰਘ ਜਾਂ ਸੰਦੀਪ ਜੋ ਵੀ ਹੈ ਨਾ, ਫੋਰ ਐਗਜ਼ਾਮਪਲ ਸਟੂਡੈਂਟ ਆ, ਠੀਕ ਆ। ਆਇਆ ਨਹੀਂ ਹੈਗਾ, ਇੱਦਾਂ ਲਿਖਦੀ ਆ, ਠੀਕ ਆ। ਆ ਹੋ ਗਿਆ, ਨਾਲ ਫੋਟੋ ਚੇਂਜ ਕਰ ਦੇਣੀ ਆ, ਲੈਂਗੁਏਜ ਨੂੰ ਇੱਥੇ ਲਿੰਗੂਆ ਕਹਿੰਦੇ ਆ, ਇੱਦਾਂ ਆਹ ਚੀਜ਼ਾਂ ਲਿਖ ਦੇਣੀਆਂ ਥੱਲੇ, ਨਾਲ ਐਕਸਪੀਰੀਅੰਸ ਲਿਖ ਦੇਣਾ ਸਾਰਾ ਆਪਣਾ ਤੁਸੀਂ, ਠੀਕ ਆ। ਇੱਥੇ ਤੁਸੀਂ ਨੰਬਰ ਪਾ ਦੇਣਾ ਆਪਣਾ, ਨੰਬਰ 1 2 3 4 5 6 ਜਿੱਦਾਂ ਇੱਦਾਂ ਨੰਬਰ ਪਾ ਦੇਣੇ ਆਪਣੇ, ਠੀਕ ਆ। ਇੱਥੇ ਤੁਸੀਂ ਈਮੇਲ ਆਈ ਡੀ ਪਾ ਦੇਣੀ, ਨਾ ਐਡਰੈਸ ਪਾ ਦੇਣਾ ਆ, ਠੀਕ ਆ, ਕਿ ਜਿੱਦਾਂ ਤੁਹਾਨੂੰ ਕਨੈਕਟ ਕਰ ਸਕੇ, ਠੀਕ ਆ। ਜੇ ਨਹੀਂ ਵੀ ਸਮਾਂ ਲੱਗੂ ਤਾਂ ਕਮੈਂਟ ਕਰਕੇ ਪੁੱਛਿਓ, ਮੈਂ ਤੁਹਾਨੂੰ ਸਾਰਾ ਮਤਲਬ ਕਿ ਸਮਝਾ ਦੂੰਗਾ ਕਿ ਇਹਦੇ ਵਿੱਚ ਹੋਰ ਕੀ ਆਪਾਂ ਕਰ ਸਕਦੇ ਹਾਂ, ਠੀਕ ਆ। ਟਾਲੀਆਂ 'ਚ ਲਿਖਣਾ ਸਾਰਾ ਕੁਛ, ਠੀਕ ਆ ਨਾ। ਫਿਰ ਸੀ ਵੀ ਬਣਾ ਕੇ ਉਹਦੀ ਫੋਟੋ ਕਾਪੀਆਂ ਕਰਾ ਕੇ ਤੁਸੀਂ ਲੈ ਕੇ ਜਾਣੀ ਆ ਨਾਲ ਨਾਲ ਤੁਹਾਡੇ ਡਾਕੂਮੈਂਟਸ, ਕਾਰਤੇ ਦਿੰਦੀ ਤਾਂ ਪ੍ਰਮੈਸਿਸ ਸਜੋਨ ਨੂੰ, ਉਹ ਕੋਈ ਵੀ ਹੋ ਸਕਦੀ ਆ ਕਾਰਤਾ ਵਾਲੀ ਜਾਂ ਪ੍ਰਮੈਸਿਸ ਸਜੋਨ ਨੂੰ, ਅਤੇ ਉੱਥੇ ਚੱਲ ਜਾਣਾ ਅਪੁਆਇੰਟਮੈਂਟ, ਉਹਨਾਂ ਨਾਲ ਤੁਹਾਨੂੰ ਗੱਲ ਹੋਣੀ ਆ। ਪਰ ਇਟਾਲੀਅਨ ਤੁਹਾਨੂੰ ਜ਼ਰੂਰ ਆਉਣੀ ਚਾਹੀਦੀ ਆ, ਇਟਾਲੀਅਨ ਸਿੱਖ ਕੇ ਹੀ ਤੁਸੀਂ ਅਪੁਆਇੰਟਮੈਂਟ, ਕਿਉਂਕਿ ਉਹਨਾਂ ਨੇ ਤੁਹਾਨੂੰ ਇਟਾਲੀਅਨ 'ਚ ਹੀ ਗੱਲ ਕਰਨੀ, ਇੱਥੇ ਕੰਮ ਸਾਰੇ ਤੁਹਾਨੂੰ ਇਟਾਲੀਅਨ 'ਚ ਹੀ ਕਰਨੇ ਪੈਣੇ, ਕਿਉਂਕਿ ਫੈਕਟਰੀਆਂ ਦੇ ਵਿੱਚ ਜਿਹੜਾ ਵੀ ਕੰਮ ਆ ਉਹ ਇਟਾਲੀਅਨ ਤੋਂ ਬਾਅਦ ਤੁਹਾਨੂੰ ਮਤਲਬ ਕਿ ਇਟਾਲੀਅਨ ਤੋਂ ਬਜਾਏ ਤੁਹਾਨੂੰ ਕੰਮ ਨਹੀਂ ਦੇਣਾ ਉਹਨਾਂ ਨੇ, ਠੀਕ ਆ ਨਾ। ਅਤੇ ਇੱਥੇ ਜਿਹੜੇ ਕੰਮ ਹੈਗੇ ਆ, ਠੀਕ ਆ, ਉਹਨਾਂ ਨੇ ਤੁਹਾਨੂੰ ਕਿਹਾ ਗੱਡੀ ਹੋਣੀ ਬਹੁਤ ਜ਼ਰੂਰੀ ਆ ਇੱਥੇ, ਠੀਕ ਆ। ਸਭ ਤੋਂ ਪਹਿਲਾਂ ਇਹੀ ਪੁੱਛਦੇ ਆ ਵੀ ਪਤਾ ਇਹਨਾਂ 'ਤੇ ਹੈਗਾ ਤੁਹਾਡੇ ਕੋਲ ਲਾਇਸੈਂਸ ਹੈਗਾ ਗੱਡੀ ਦਾ, ਗੱਡੀ ਦਾ ਲਾਇਸੈਂਸ ਬਣਾਓ, ਠੀਕ ਆ ਨਾ। ਥੋੜ੍ਹਾ ਇੰਨਾ ਵੀ ਨਹੀਂ ਔਖਾ ਹੈਗਾ, ਮੈਂ ਵੀਡੀਓ ਮਤਲਬ ਕਿ ਪਾਈ ਹੈਗੀ ਆ ਵੀ ਇੰਨਾ ਔਖਾ ਨਹੀਂ ਹੈਗਾ ਵੀਡੀਓ 'ਚ ਆਪਣਾ ਇਟਲੀ 'ਚ ਲਾਇਸੈਂਸ ਬਣਾਉਣਾ, ਠੀਕ ਆ ਨਾ। ਕੋਸ਼ਿਸ਼ ਕਰੂੰਗੇ, ਹਰੇਕ ਚੀਜ਼ ਬਣਦੀ ਆ, ਜੇ ਤੁਸੀਂ ਇੰਨਾ ਪੈਸਾ ਲਾ ਕੇ ਇੰਡੀਆ ਤੋਂ ਆਏ ਆ ਤਾਂ ਇੰਨੀ ਛੋਟੀ ਚੀਜ਼ ਬਣਾ ਸਕਦੇ ਆ, ਠੀਕ ਆ ਨਾ। ਕੋਈ ਇੱਦਾਂ ਦਿਮਾਗ ਮੂਹ ਆਪਣਾ ਥੋੜ੍ਹਾ ਬਹੁਤਾ ਲਾਓ ਅਤੇ ਪਤੈਂਤੇ ਬਣਾਓ ਅਤੇ ਆਪਣਾ ਇੱਥੇ ਕੰਮ ਲੱਭੋ, ਕੰਮ ਲੱਭਦੇ ਆ ਇਟਲੀ 'ਚ ਬਹੁਤ ਕੰਮ ਆ। ਤੁਸੀਂ ਆਪਣਾ ਜਾ ਕੇ ਤੁਸੀਂ ਉਹਨਾਂ ਨੂੰ ਬੋਲੀ ਆਉਣੀ ਚਾਹੀਦੀ ਆ, ਲਾਇਸੈਂਸ ਹੋਣਾ ਚਾਹੀਦਾ ਆ। ਅਤੇ ਦੂਜੀ ਗੱਲ, ਇੱਕ ਪਤੰਤੀਨੋ ਬਣਦਾ ਆ ਫੋਕ ਲਿਫਟ ਦਾ, ਜਿਹਨੂੰ ਇੱਥੇ ਮਲੈਤੋ ਕਹਿੰਦੇ ਫੋਕ ਲਿਫਟ, ਜਿਹਨੇ ਅੱਗੇ ਕੰਜੇ ਜਿਹੇ ਬਣੇ ਹੁੰਦੇ, ਮੈਂ ਫੋਟੋ ਲਾ ਦੂੰਗਾ, ਉਹਨੇ ਤਾਂ ਭਾਰ ਚੱਕ ਕੇ
ਤੇ ਉਹ ਵੀ ਇੱਕ ਲਾਇਸੈਂਸ ਬਣਾਓ 100-150 ਯੂਰੋ ਲੱਗਦਾ ਆ। ਤੁਸੀਂ ਉਹਦਾ ਵੀ ਜਦੋਂ ਗੂਗਲ 'ਤੇ ਸਰਚ ਕਰੋਗੇ ਮੁਲੈਤੋ ਲਾਇਸੈਂਸ, ਉਹ ਤੁਹਾਨੂੰ ਮਤਲਬ ਕੋਈ ਉਹਨੇ ਸ਼ੋਅ ਕਰ ਦੇਣਾ ਆ ਉਹਦੇ ਵਿੱਚ ਨੈੱਟ ਦੇ ਉੱਤੇ। ਤੁਸੀਂ ਉੱਥੇ ਜਾ ਕੇ ਆਪਣਾ ਮੁਲੈਤੋ ਦਾ ਲਾਇਸੈਂਸ ਕਰਦੇ ਹੋ, 6 ਘੰਟੇ ਦੀ ਕਲਾਸ ਆ, ਇੱਕ ਵਾਰੀ ਉਹਨੇ ਡਰਾਈਵ ਕਰਾ ਕੇ ਦਿਖਾਉਣੀ ਆ ਤੁਹਾਨੂੰ, ਅਤੇ ਉਹਨਾਂ ਨੇ ਤੁਹਾਨੂੰ ਲਾਇਸੈਂਸ ਕਰਾ ਦੇਣਾ। ਉਹ ਬਹੁਤ ਜ਼ਰੂਰੀ ਆ। ਜਿੱਦਾਂ ਹੁਣ ਮੈਂ ਅੱਜ ਇੱਥੇ ਗਿਆ, ਜਿੱਥੇ ਮੈਨੂੰ ਉਹਨਾਂ ਨੇ ਕੰਮ ਦੱਸਿਆ ਆ, ਉਹ ਕੰਮ ਹੈਗਾ ਮੁਲੈਤੋ ਦਾ ਹੀ ਕੰਮ ਆ, ਠੀਕ ਆ ਨਾ। ਅਤੇ ਮੇਰੇ ਕੋਲ ਲਾਇਸੈਂਸ ਸੀਗਾ ਅਤੇ ਮੈਂ ਮਤਲਬ ਕਿ ਉੱਥੇ ਮੈਨੂੰ ਉਹਨਾਂ ਨੇ ਭੇਜਣਾ ਆ। ਹੁਣ ਉੱਥੇ ਜਾ ਕੇ ਮੈਂ ਆਪਣੀ ਉੱਥੇ ਵੀ ਕਲੋਕੀ ਹੁੰਦੀ ਆ, ਅਤੇ ਉਹਨਾਂ ਨੇ ਮੈਨੂੰ ਹੁਣ ਮੈਂ ਤੁਹਾਨੂੰ ਦੱਸਦਾ ਕੁਐਸਚਨ ਕਿਹੜੇ ਪੁੱਛੇ ਸੀ ਉਹਨਾਂ ਨੇ। ਕੁਐਸਚਨ ਉਹਨਾਂ ਨੇ ਪੁੱਛੇ ਸੀਗੇ, ਪਹਿਲਾਂ ਤੁਹਾਨੂੰ ਬੋਲੀ ਆਉਂਦੀ ਆ, ਤੁਹਾਡੇ ਕੋਲ ਕੋਈ ਕਿੱਥੇ ਰਹਿੰਦੇ ਹੋ, ਜਾਣ ਕੇ ਮਤਲਬ ਇੱਦਾਂ ਸਵਾਲ ਪੁੱਛਦੇ, 2 ਵਜੇ ਆ ਬੀਤੀ ਵੀ ਤੁਸੀਂ ਕਿੱਥੇ ਰਹਿੰਦੇ ਆ, ਕੌਣ ਆ ਤੁਹਾਡੇ ਘਰ, ਘਰ ਤੁਹਾਡੇ ਘਰ 'ਚ ਤੁਹਾਡਾ ਨਾਮ ਕੀ ਆ, ਕਿੱਥੋਂ ਆਏ ਆ, ਪਿੱਛੋਂ ਕਿਹੜੀ ਜਗ੍ਹਾ ਤੋਂ ਆਏ ਆ, ਕਦੋਂ ਤੁਹਾਡੀ ਡੇਟ ਆਫ, ਉਹ ਜਾਣ ਕੇ ਪੁੱਛਦੇ ਇੱਦਾਂ ਦੇ ਸਵਾਲ ਵੀ ਤੁਹਾਨੂੰ ਉਹ ਪੁੱਛਦੇ ਵੀ ਤੁਹਾਨੂੰ ਬੇਸਿਕ ਜਿਹੜੀ ਨੌਲੇਜ ਹੈਗੀ ਇਟਾਲੀਅਨ ਦੀ ਉਹ ਹੈਗੀ ਆ ਤੁਹਾਨੂੰ, ਠੀਕ ਆ ਨਾ। ਉਹ ਇੱਦਾਂ ਦੇ ਸਵਾਲ ਪੁੱਛਦੇ ਆ। ਫਿਰ ਉਹਨਾਂ ਨੇ ਪੁੱਛਿਆ ਵੀ ਕਿਹੜੀ ਜਗ੍ਹਾ 'ਤੇ ਪਹਿਲਾਂ ਕੰਮ ਕਰ ਚੁੱਕੇ ਆ। ਫਿਰ ਮੈਂ ਦੱਸਿਆ ਵੀ ਮੈਂ ਆਹ ਜਗ੍ਹਾ 'ਤੇ ਇੰਨੇ ਸਾਲ ਕੰਮ, ਕਿਉਂਕਿ ਮੈਨੂੰ 10 ਸਾਲ ਹੋ ਗਏ ਇੱਕ ਜਗ੍ਹਾ 'ਤੇ ਫੈਕਟਰੀ ਕੰਮ ਕਰਦੇ, ਹੁਣ ਮੈਂ ਕੰਮ ਬਦਲਣਾ ਆ। ਅਤੇ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕੱਢਿਆ ਗਿਆ ਆ ਜਾਂ ਤੁਸੀਂ ਆਪ ਛੱਡਣਾ ਚਾਹੁੰਦੇ ਆ। ਫਿਰ ਮੈਂ ਦੱਸਿਆ ਵੀ ਮੈਂ ਆਪ ਛੱਡਣਾ ਚਾਹੁੰਦਾ ਆ, ਠੀਕ ਆ ਨਾ, ਕਿਉਂਕਿ ਮੈਨੂੰ ਮਨੀ ਪ੍ਰੋਬਲਮ ਆ, ਇੱਦਾਂ ਇੱਦਾਂ ਕੁਛ ਵੀ ਬਹਾਨਾ ਲਾ ਕੇ ਤੁਸੀਂ ਦੱਸ ਸਕਦੇ ਆ। ਅਤੇ ਕਿੰਨੇ ਕਿਲੋਮੀਟਰ ਤੁਸੀਂ ਕੰਮ ਲੱਭਣਾ ਆ ਉਹ ਵੀ ਪੁੱਛ ਰਹੇ ਆ। ਤੁਸੀਂ ਰਾਤ ਦੀ ਸ਼ਿਫਟ ਲਾਉਣੀ ਜਾਂ ਨਹੀਂ ਲਾਉਣੀ, ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀ, ਉਹ ਸਾਰਾ ਐਕਸਪਲੇਨ ਕਰਨਾ ਆਉਣਾ ਚਾਹੀਦਾ ਤੁਹਾਨੂੰ, ਠੀਕ ਆ ਨਾ। ਜੇ ਤੁਸੀਂ ਫਰੈਸ਼ਰ ਆ, ਤੁਸੀਂ ਕਹਿ ਸਕਦੇ ਵੀ ਇਹੋ ਕਿ ਮੈਂ ਥੋੜ੍ਹਾ ਘੱਟ ਇਟਾਲੀਅਨ ਘੱਟ ਬੋਲਦਾ ਹਾਂ, ਠੀਕ ਆ ਨਾ। ਤੁਸੀਂ ਇਹ ਚੀਜ਼ਾਂ ਮਤਲਬ ਕਿ ਸਿੱਖ ਕੇ ਜਾਣੀਆਂ ਆ, ਤਾਂ ਹੀ ਤੁਹਾਨੂੰ ਕੰਮ ਮਿਲਣਾ। ਫਿਰ ਉਹਨਾਂ ਨੇ 5-6 ਦਿਨ ਦਾ ਮੇਰੇ ਕੋਲ ਟਾਈਮ ਲਿਆ, ਅਤੇ ਪੈਸੇ, ਹੁਣ ਤੁਸੀਂ ਮੇਰੇ ਕੋਲ ਪੈਸੇ ਬਾਰੇ ਪੁੱਛੋਗੇ, ਪੈਸੇ ਉਹਨਾਂ ਨੇ ਮੈਨੂੰ ਫਿਰ ਉਹਨਾਂ ਨੇ 5-6 ਦਿਨ ਦਾ ਮੇਰੇ ਕੋਲ ਟਾਈਮ ਲਿਆ ਅਤੇ ਪੈਸੇ, ਹੁਣ ਤੁਸੀਂ ਮੇਰੇ ਕੋਲ ਪੈਸੇ ਬਾਰੇ ਪੁੱਛੋਗੇ, ਪੈਸੇ ਉਹਨਾਂ ਨੇ ਮੈਨੂੰ ਦੱਸੇ ਆ 1400-1500 ਰੁਪਈਆ। ਪਰ ਮੈਂ ਕੋਲ ਫੋਕਲਿਫਟ ਦਾ ਲਾਇਸੈਂਸ ਆ, ਮੁਲੈਤੋ ਦਾ ਲਾਇਸੈਂਸ ਆ, ਇਸ ਕਰਕੇ ਮੇਰੇ ਥੋੜ੍ਹੇ 100-200 ਰੁਪਈਆ ਉਹਨਾਂ ਨੇ ਜ਼ਿਆਦਾ ਦੱਸਿਆ ਆ, ਠੀਕ ਆ ਨਾ। ਅਤੇ ਕੰਮ ਵੀ ਲੱਗ ਗਏ ਆ, 20 ਕਿਲੋਮੀਟਰ ਦੇ ਵਿੱਚ ਲੱਗ ਗਏ ਕੰਮ ਆ। ਪਰ ਕੋਈ ਚੱਕਰ ਨਹੀਂ, ਆਪਣੇ ਕੋਲ ਗੱਡੀ ਹੈਗੀ ਆ, ਅਤੇ ਆਪਾਂ ਗੱਡੀ ਚੱਲ ਜਾਣਾ ਕਰਨਾ, ਗੱਡੀ 'ਚ ਆ ਜਾਣਾ ਕਰਨਾ। ਅਤੇ ਮੈਂ ਨਾਈਟ ਸ਼ਿਫਟ 'ਤੇ ਵੀ ਲਾਉਣੇ ਆ, ਨਾਈਟ ਸ਼ਿਫਟ 'ਤੇ ਜ਼ਿਆਦਾ ਪੈਸੇ ਆ, ਠੀਕ ਆ ਨਾ। ਅਤੇ ਇਹੀ ਕੁਛ ਸੀਗਾ, ਤੁਸੀਂ ਇੱਦਾਂ ਕੰਮ ਲੱਭ ਸਕਦੇ ਆ। ਹੁਣ ਦੂਜੀ ਤਰੀਕਾ ਕੀ ਆ ਕੰਮ ਲੱਭਣ ਦਾ, ਉਹ ਇਹ ਆ ਵੀ ਤੁਸੀਂ ਆਪਣੇ ਮੰਦਰ ਜਾਂ ਗੁਰਦੁਆਰੇ ਜਾਇਆ ਕਰੋ, ਉੱਥੇ ਕਿਸੇ ਬੰਦੇ ਨੂੰ ਜਾਂ ਕਿਸੇ ਭਰਾ ਭੈਣ ਨੂੰ ਕਿਸੇ ਨੂੰ ਲੋੜ ਹੈਗੀ ਆ ਕੰਮ 'ਤੇ, ਕਿਉਂਕਿ ਹਰੇਕ ਫੈਕਟਰੀ ਵਿੱਚ ਹਰੇਕ ਬੰਦੇ ਦੀ ਲੋੜ ਹੁੰਦੀ ਆ, ਬਹੁਤ ਬੰਦਿਆਂ ਦੀ ਲੋੜ ਹੁੰਦੀ ਆ, ਠੀਕ ਆ, ਫੈਕਟਰੀ ਦੇ ਵਿੱਚ। ਤੁਸੀਂ ਉੱਥੇ ਵੀ ਜਾ ਕੇ ਪੁੱਛ ਸਕਦੇ ਆ ਮੰਦਰ ਦੇ, ਯਾਰ ਭਾਈ ਮੈਨੂੰ ਕੰਮ 'ਤੇ ਲਵਾ ਦਿਓ, ਮੇਰੇ ਕੋਲ ਕੰਮ ਹੈ ਨਹੀਂ, ਯਾਰ ਮੰਦਰ ਗੁਰਦੁਆਰੇ ਤੁਸੀਂ ਆਪਣੇ ਬੰਦਿਆਂ ਨਾਲ, ਜਾਂ ਤੁਸੀਂ ਗੋਰਿਆਂ ਨੂੰ ਪੁੱਛ ਸਕਦੇ ਇੱਥੇ। ਜਦੋਂ ਤੁਸੀਂ ਇੱਥੇ ਜਾਂਦੇ ਆ, ਬਾਹਰ ਨਿਕਲੋ, ਤੁਸੀਂ ਗੋਰਿਆਂ ਨਾਲ ਗੱਲਾਂ ਕਰੋ, ਤਾਂ ਹੀ ਤੁਹਾਨੂੰ ਬੋਲੀ ਆਉਣੀ ਆ। ਉਹਨਾਂ ਪੁੱਛੋ, ਚਾਹ ਕੁਲ ਕੇ ਲਵੋਰੋ ਕੁਆ ਪਰ ਮੈਂ, ਠੀਕ ਆ ਨਾ, ਉਹਨਾਂ ਨੂੰ ਪੁੱਛੋ, ਤੁਹਾਨੂੰ ਕੰਮ ਲੱਭ ਕੇ ਦੇਣਗੇ, ਠੀਕ ਆ ਨਾ। ਤੁਹਾਨੂੰ ਮਾੜਾ ਮੋਟਾ ਤੁਹਾਨੂੰ ਉਹਨਾਂ ਨੇ, ਕਈਆਂ ਦੇ ਖੇਤ ਹੈਗੇ ਇੱਥੇ ਆਪਣੇ, ਕਿਸਾਨ ਆ ਕਈ ਲੋਕ, ਕਈਆਂ ਦੀ ਆਪਣੀ ਫੈਕਟਰੀਆਂ ਆ, ਕਈਆਂ ਨੇ ਘਰ ਦੇ ਵਿੱਚ ਕੰਮ ਕਰਾਉਣਾ ਆ। ਕੰਮ ਦੀ ਭਾਜੀ ਨੌਕਰ ਆ ਤਾਂ ਕੋਈ ਨਖਰਾ ਨਹੀਂ ਕਰਨਾ ਹੈ, ਠੀਕ ਆ ਨਾ। ਜੇ ਤੁਸੀਂ ਨੌਕਰੀ ਕਰਨੀ ਨਾ, ਬਾਹਰ ਆਏ ਆ ਤੇ ਨਖਰਾ ਨਹੀਂ ਕਰਨਾ, ਕੋਈ ਵੀ ਕੰਮ ਆ ਉਹ ਕਰਨਾ ਆ ਤੁਸੀਂ, ਠੀਕ ਆ ਨਾ। ਅਤੇ ਅੱਛਾ ਹਰੀ ਸੀਗੀ, ਸੋਰੀ। ਅਤੇ ਕੋਈ ਵੀ ਕੰਮ ਆ ਤੁਸੀਂ ਕਰਨਾ ਆ, ਠੀਕ ਆ। ਉਹ ਭਾਵੇਂ ਤੁਹਾਨੂੰ ਫੈਕਟਰੀ 'ਚ ਮਿਲਦਾ, ਉਹ ਭਾਵੇਂ ਤੁਹਾਨੂੰ ਕਿਸੇ ਘਰ 'ਚ ਮਿਲਦਾ, ਉਹ ਕੋਈ ਦੇਖ ਰੇਖ ਦਾ ਮਿਲਦਾ, ਪੁਲਿਸੀ ਘਰ ਦੀ ਸਾਫ਼ ਸਫਾਈ ਦਾ ਮਿਲਦਾ, ਤੁਹਾਨੂੰ ਕੰਮ ਕਰਨਾ ਪੈਣਾ ਆ। ਪਹਿਲਾਂ ਤੁਸੀਂ ਕਿਸੇ ਜਗ੍ਹਾ 'ਤੇ ਫਸੋਗੇ, ਫਿਰ ਤੁਹਾਨੂੰ ਅੱਗੇ ਤੋਂ ਅੱਗੇ ਉਹ ਚੀਜ਼ਾਂ ਸਿੱਖਣ ਨੂੰ ਮਿਲੂਗੀਆਂ, ਫਿਰ ਤੁਹਾਡੀ ਬੋਲੀ ਸੁਧਰੂਗੀ, ਬੋਲੀ ਤੁਹਾਡਾ ਐਕਸਪੀਰੀਅੰਸ ਹੋਊਗਾ, ਉਹਦੇ ਵੇਲੇ ਤੁਸੀਂ ਕੰਮ ਲੱਭੂ, ਹੋਰ ਕੰਮ ਲੱਭ ਸਕਦੇ ਆ। ਜੇ ਤੁਸੀਂ ਕਹੋਗੇ ਮੈਂ ਨਹੀਂ ਯਾਰ, ਮੈਂ ਆਹ ਨਹੀਂ ਕੰਮ ਕਰਨਾ, ਮੈਂ ਉਹ ਕੰਮ, ਮੈਂ ਸਿਰਫ ਉਹੀ ਕਰਨਾ,
ਫਿਰ ਤੁਸੀਂ ਜਿੱਥੇ ਹੈਗੇ ਉੱਥੇ ਰਹੋਗੇ, ਠੀਕ ਹੈ ਨਾ। ਤੁਸੀਂ ਇੱਦਾਂ ਵੀ ਕੰਮ ਲੱਭ ਸਕਦੇ ਆ, ਫਿਰ ਤੁਸੀਂ ਔਨਲਾਈਨ ਦਮਾਂਦੇ ਕਰ ਸਕਦੇ ਆ। ਜਿਹੜੀ ਗੱਲ ਸ਼ਾਇਦ ਤੁਹਾਨੂੰ ਆਵਾਜ਼ ਨਾ ਸਹੀ ਜਾਂਦੀ ਹੋਵੇ, ਆਪਾਂ ਕੈਮਰਾ ਸੋਰੀ ਮਾਈਕਰੋਫੋਨ ਔਡਰ ਕਰ ਦਿੱਤਾ ਹੈ ਨਾ ਆਪਣਾ ਇੱਕ ਦੋ ਦਿਨ ਤੱਕ, ਅਤੇ ਤੁਹਾਨੂੰ ਆਵਾਜ਼ ਵੀ ਸਹੀ ਆਊ ਕਰੂਗੀ ਜਿਹਨਾਂ ਨੂੰ ਨਹੀਂ ਆਉਂਦੀ ਆਵਾਜ਼ ਸਹੀ, ਕਿਉਂਕਿ ਕਈ ਕਮੈਂਟ ਆਏ ਆ ਅਤੇ ਆਪਾਂ ਨੂੰ ਕਮੈਂਟ ਵੀ ਆਇਆ ਸੀਗਾ ਜਿੱਦਾਂ ਆਪਾਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਉਸ ਤੋਂ ਪਹਿਲਾਂ ਹੀ ਕਮੈਂਟ ਆ ਗਿਆ ਸੀ ਵੀ ਭਾਈ ਜੋਬ ਉੱਤੇ। ਫਿਰ ਮੈਂ ਕਿਹਾ ਚੱਲ ਵੀ ਆਪਾਂ ਜੋਬ ਦਾ ਮੈਂ ਲੱਭਣ ਚੱਲਾਂ ਵੀ ਚਲੋ ਅੱਜ ਮੈਂ ਜੋਬ ਉੱਤੇ ਵੀ ਕਿੱਦਾਂ ਕੰਮ ਲੱਭ ਸਕਦੇ ਇਟਲੀ ਦੇ ਵਿੱਚ, ਮੈਂ ਉੱਥੇ ਵੀਡੀਓ ਬਣਾ ਦੇਵਾਂ। ਅਤੇ ਔਨਲਾਈਨ ਕਿੱਦਾਂ ਉਹ ਬੰਦੇ ਆ ਗਏ ਸੀ ਕਿਉਂਕਿ ਆਪਾਂ ਪਾਣੀ ਭਰਨ ਆਏ ਸੀ, ਅਤੇ ਉਹਨਾਂ ਕੋਲ ਵਿਚਾਰਿਆਂ ਕੋਲ ਬਜ਼ੁਰਗ ਬੰਦਿਆਂ ਕੋਲ ਪਾਣੀ ਨਹੀਂ, ਕੋਡੀ 'ਚ ਜਿਹੜਾ ਕੋਡ ਹੁੰਦਾ ਨਾ ਉਹ ਸਕੈਨ ਨਹੀਂ ਕਰ ਹੁੰਦਾ। ਚਲੋ ਪਹਿਲਾਂ ਆਪਣੀ ਵੀਡੀਓ ਤੋਂ ਵਾਪਸ ਆਈਏ, ਅਤੇ ਕਿਉਂਕਿ ਆਪਾਂ ਤੁਹਾਨੂੰ ਦੱਸਦੀ ਇਟਲੀ ਦੇ ਵਿੱਚ ਇੱਥੇ ਫੋਨਤਾਣੇ ਲੱਗੇ ਹੁੰਦੇ ਆ ਫੁਹਾਰੇ ਸੋਰੀ ਵਾਟਰ ਦਾ ਵਾਸਤੇ ਫ੍ਰੀ ਸਪਲਾਈ ਆ ਇੱਥੇ ਇਟਲੀ ਦੇ ਵਿੱਚ, ਅਤੇ ਤੁਸੀਂ ਕੋਡ ਮਿਲਦਾ ਆ ਤੁਸੀਂ ਪਾਣੀ ਭਰ ਸਕਦੇ ਆ ਇੱਥੇ ਫ੍ਰੀ ਆ। ਜੇ ਤੁਸੀਂ ਪਾਣੀ ਲੈ ਕੇ ਖਰੀਦ ਕੇ ਪੀਣਾ ਆ ਜਿਹਨੂੰ ਨਹੀਂ ਪਚਦਾ ਅਤੇ ਆਹ ਪਾਣੀ ਵੀ ਪੀ ਸਕਦੇ ਆ ਵਧੀਆ ਆ, ਤੁਸੀਂ ਇਹ ਵੀ ਪਾਣੀ ਭਰ ਸਕਦੇ ਆ। ਹੁਣ ਔਨਲਾਈਨ ਦਮਾਂਦੇ ਕਿੱਦਾਂ ਕਰਨੇ, ਠੀਕ ਆ। ਤੁਸੀਂ ਸਾਈਟ 'ਤੇ ਜਾਣਾ ਆ, ਕੋਈ ਵੀ ਜਿਹੜੀ ਸਾਈਟ ਆ ਅਲਚੈਂਤਰੋ ਜਾਂ ਈ ਵਰਕ ਜਾਂ ਉਹਨਾਂ ਦੇ, ਉਹਨਾਂ ਦੀ ਮੇਲ ਆਉਂਦੀ ਹੈ ਇੱਕ, ਠੀਕ ਆ ਨਾ। ਤੁਸੀਂ ਜਦੋਂ ਉਹਨਾਂ ਦੇ ਕਹੋਗੇ ਨਾ ਚੀ ਸਿਆਮੋ ਓਫੈਰ ਤਾਰੀ ਲਵੋਰੋ ਆਊਗਾ ਆਪਸ਼ਨ ਉੱਥੇ, ਮੈਂ ਤੁਹਾਨੂੰ ਨਾਲ ਵੀ ਇੱਕ ਵੀਡੀਓ ਚਲਾ ਕੇ ਦਿਖਾਉਂਗਾ। ਓਫੈਰ ਤਾਰੀ ਲਵੋਰੋ ਆਊਗਾ, ਉਹਦੇ ਵਿੱਚ ਜਾ ਕੇ ਮੇਲ ਆਉਂਦੀ ਆ, ਉਹ ਮੇਲ ਦੇ ਉੱਤੇ ਤੁਸੀਂ ਆਪਣੇ ਡਾਕੂਮੈਂਟ ਸੈਂਡ ਕਰ ਦੇਣਾ, ਨਾਲ ਲਿਖ ਦੇਣਾ ਵੀ ਮੇਰਾ ਨਾਮ ਇਹ ਆ ਅਤੇ ਮੈਂ ਕੰਮ ਲੱਭਦਾ ਪਿਆ ਹਾਂ ਅਤੇ ਤੁਸੀਂ ਮੈਨੂੰ ਕੰਮ ਲੱਭ ਕੇ ਦੇ ਸਕਦੇ ਆ, ਠੀਕ ਆ ਨਾ। ਅਤੇ ਮੇਰੀ ਏਜ ਇੰਨੀ ਆ ਅਤੇ ਮੈਨੂੰ ਇੰਨੇ ਸਾਲ ਦਾ ਐਕਸਪੀਰੀਅੰਸ ਆ ਜਾਂ ਮੈਂ ਨਵਾਂ ਆ ਜੋ ਵੀ ਆ, ਇੱਥੇ ਤੁਸੀਂ ਨਾਲ ਆਪਣਾ ਸੀ ਵੀ ਜਿਹੜਾ ਆ ਉਹ ਨਾਲ ਅਟੈਚ ਕਰਕੇ ਵੀ ਇਹੀ ਨਾਲ ਲਿਖ ਦੇਣਾ ਵੀ ਇਹੀ ਮੇਲ ਦੇ ਵਿੱਚ ਮੇਰਾ ਸੀ ਵੀ ਆ, ਤੁਸੀਂ ਉਹ ਵੀ ਦੇਖ ਸਕਦੇ ਆ, ਉਹ 'ਚ ਸਾਰਾ ਲਿਖਣਾ ਆ, ਠੀਕ ਆ। ਉਹ ਤੁਸੀਂ ਔਨਲਾਈਨ ਵੀ ਭੇਜ ਸਕਦੇ ਆ, ਠੀਕ ਆ ਨਾ। ਜੇ ਤੁਹਾਡੇ ਕੋਲ ਨਹੀਂ ਜਾ ਹੁੰਦਾ ਹੈਗਾ, ਜਦੋਂ ਕਈ ਵੀ ਆ ਫੋਨ 'ਤੇ ਤੁਸੀਂ ਔਨਲਾਈਨ ਦਮਾਂਦਾ ਕਰ ਸਕਦੇ, ਨੈੱਟ ਹੈਗਾ ਸਾਰਿਆਂ ਕੋਲ, ਠੀਕ ਆ ਨਾ। ਅਤੇ ਲਾਸਟ ਜਾਂ ਮਤਲਬ ਕਿ ਸਿੰਪਲ ਜਿਹੜਾ ਹੈਗਾ ਆ ਉਹ ਇੱਕੋ ਹੀ ਆ ਆਪਸ਼ਨ, ਉਹ ਤੁਸੀਂ ਆਪਣਾ ਮਤਲਬ ਕਿ ਗੱਡੀ ਚੱਕੋ ਜਾਂ ਸਾਈਕਲ ਚੱਕੋ ਜਾਂ ਆਪਣੇ 11 ਨੰਬਰ ਦੀ ਬੱਸ ਪੈ ਤੁਰ ਕੇ ਜਿੰਨੇ ਜਿੰਨੇ ਤੁਹਾਡੇ ਲਾਗੇ ਜਾਂਦੇ ਹੈਗੇ ਆ ਕੰਮ ਹੈਗੇ ਆ, ਉਹਨਾਂ ਸਾਰਿਆਂ ਨੂੰ ਕੋਰੀਕੁਲਮ ਦੇ ਕੇ ਆਓ ਆਪਣਾ ਜਿਹੜਾ ਬਣਾਇਆ ਆ, ਜਾਂ ਪੁੱਛ ਕੇ ਆਓ ਵੀ ਕੋਈ ਕੰਮ ਹੈਗਾ ਮੇਰੇ ਵਾਸਤੇ, ਜ਼ਰੂਰ ਤੁਹਾਨੂੰ ਕੰਮ ਮਿਲੂਗਾ, ਠੀਕ ਆ ਨਾ। ਕੋਈ ਇੱਦਾਂ ਦੀ ਕੰਟਰੀ ਨਹੀਂ ਹੈਗੀ ਜਿੱਥੇ ਇਟਲੀ 'ਚ ਬਹੁਤ ਕੰਮ ਆ, ਨਹੀਂ ਕਰਨਾ ਵੱਖਰੀ ਗੱਲ ਹੈਗੀ ਆ, ਪਰ ਇਟਲੀ 'ਚ ਬਹੁਤ ਕੰਮ ਹੈਗਾ ਆ। ਹੁਣ ਇੱਥੇ ਇਟਲੀ ਦੇ ਵਿੱਚ ਨਾ ਇੱਥੇ ਗਰੁੱਪ ਬਣੇ ਹੁੰਦੇ ਆ ਇਟਲੀ ਦੇ ਵਿੱਚ, ਇੱਥੇ ਫੇਸਬੁੱਕ ਤੁਸੀਂ ਜਿਹੜੇ ਸਾਰੇ ਚਲਾਉਂਦੇ ਆਪਣੇ ਭਰਾ ਭੈਣ ਸਾਰੇ ਆਪਣੇ ਫੇਸਬੁੱਕ ਚਲਾਉਂਦੇ ਆ, ਉਹਦੇ 'ਚ ਗਰੁੱਪ ਬਣੇ ਹੁੰਦੇ ਆ ਇਟਲੀ ਦੇ ਵਿੱਚ ਇੱਥੇ ਫੇਸਬੁੱਕ ਦੇ ਉੱਤੇ, ਉੱਥੇ ਲਿਖੂੰਗੇ ਲਵੋਰੋ, ਠੀਕ ਆ ਨਾ। ਅਤੇ ਤੁਹਾਡੇ ਸ਼ਹਿਰ ਦਾ ਨਾਮ ਜਿੱਥੇ ਤੁਸੀਂ ਸ਼ਹਿਰ 'ਚ ਰਹਿੰਦੇ ਆ ਪਿੰਡ 'ਚ ਰਹਿੰਦੇ ਆ ਉੱਥੇ, ਮਤਲਬ ਇੰਨੇ ਕੁ ਜ਼ਿਆਦਾ ਨੋਟੀਫਿਕੇਸ਼ਨ ਆਉਂਦੇ, ਇੰਨੇ ਕੁ ਜ਼ਿਆਦਾ ਤੁਸੀਂ ਮਤਲਬ ਪਤਾ ਨਹੀਂ ਲੱਗਣਾ, ਪਰ ਉਹਦੇ ਲਈ ਬੋਲੀ ਆਉਣੀ ਚਾਹੀਦੀ ਆ। ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵੀ ਆਹ ਮਤਲਬ ਕਿ ਮੇਲ ਦੇ ਉੱਤੇ ਤੁਸੀਂ ਮਤਲਬ ਕਿ ਸਾਨੂੰ ਕੋਰੀਕੁਲਮ ਭੇਜ ਦਿਓ, ਠੀਕ ਹੈ ਨਾ। ਤੁਸੀਂ ਉਹ ਕੋਰੀਕੁਲਮ ਭੇਜ ਦੇਣਾ ਆ, ਉਹ ਮੇਲ ਦੇ ਉੱਤੇ ਤੁਹਾਨੂੰ ਮੇਲ 'ਤੇ ਜਵਾਬ ਆ ਜਾਣਾ ਜਾਂ ਵਟਸਐਪ ਲਿਖਿਆ ਹੋਊਗਾ ਕੁਛ ਵੀ ਆ, ਫੇਸਬੁੱਕ 'ਤੇ ਤੁਸੀਂ ਗਰੁੱਪ ਜੁਆਇਨ ਕਰ ਸਕਦੇ ਆ। ਫਿਰ ਤੁਸੀਂ ਮੈਨੂੰ ਇੱਕ ਕਮੈਂਟ ਆਇਆ ਸੀਗਾ ਵੀ ਵੀਡੀਓ ਦੇ ਉੱਤੇ ਵੀ ਭਾਅ ਜੀ ਆਪਾਂ ਇੰਡੀਆ ਤੋਂ ਵੀ ਕੰਮ ਕਰਨ ਆ ਸਕਦੇ ਉੱਥੇ, ਵੀ ਉਹ ਭਾਈ ਦਾ ਇਹ ਕਹਿਣ ਦਾ ਕਹਿੰਦਾ ਸੀ ਵੀ ਇੱਥੋਂ ਵੀ ਕੰਮ ਬੁਲਾਉਂਦੇ ਹੈਗੇ ਬੰਦੇ। ਹਾਂਜੀ ਭਰਾ ਮੇਰੇ, ਇੱਥੇ ਵੀ ਬੰਦੇ ਬੁਲਾਉਂਦੇ ਆ, ਪਰ ਇੱਥੇ ਤੁਹਾਨੂੰ ਕੰਮ ਕਰਨ ਆਉਣ ਵਾਸਤੇ ਜਿੱਦਾਂ ਹੁਣ ਇੱਥੇ ਕੀ ਘਾਟ ਆ, ਉਹ ਪੁੱਛਦਾ ਸੀ ਭਾਈ ਦਾ, ਬਹੁਤ ਵੱਡਾ ਕਮੈਂਟ ਸੀ ਉਹਦੇ 'ਤੇ, ਪੁੱਛਦਾ ਸੀ ਭਾਅ ਜੀ ਇੱਥੇ ਕਿਹੜੇ ਕਿਹੜੇ ਕੰਮਾਂ ਦੀ ਲੋੜ ਆ ਬੰਦਿਆਂ ਦੀ। ਇੱਥੇ ਭਾਅ ਜੀ ਇੰਜੀਨੀਅਰ ਜਿਹੜੇ ਬੰਦੇ ਆ ਜਿਹੜੇ ਕੰਮ ਕਰਦੇ, ਇੰਜੀਨੀਅਰ ਦਾ ਕੰਮ ਕਰਦੇ ਆ, ਘਰ ਘੁਰ ਬਣਾਉਂਦੇ ਆ, ਠੀਕ ਆ ਨਾ। ਟਰੱਕ ਇੱਥੇ ਬੰਦਿਆਂ ਨੂੰ, ਟਰੱਕ ਦੀ ਬਹੁਤ ਲੋੜ ਆ ਇੱਥੇ ਬੰਦਿਆਂ ਦੀ, ਠੀਕ ਆ। ਫਿਰ ਇੱਥੇ ਜਿਹੜੇ ਮਤਲਬ ਕਿ ਹੱਥੀਂ ਕੰਮ ਜਾਣਦੇ ਆ, ਕਿਉਂਕਿ ਮੈਂ ਪਹਿਲਾਂ ਵੀ ਪੁਰਾਣੀ ਵੀਡੀਓ ਬਣਾਈ ਆ, ਅਤੇ ਹੱਥੀਂ ਕੰਮ ਕਰਦੇ ਆ, ਮੇਕਅਪ ਮੂਕਅਪ ਦਾ ਕੰਮ, ਬਾਰਬਰ ਦਾ ਕੰਮ,
ਇੱਥੇ ਬਹੁਤ ਜ਼ਿਆਦਾ ਆ ਹੱਥ ਦਾ ਸਾਰਾ ਕੰਮ, ਨਾਈ ਨੂਈ, ਮਤਲਬ ਕਿ ਜੋ ਤੁਸੀਂ ਇੰਡੀਆ ਆਪਾਂ ਸੋਚਦੇ ਹਾਂ ਨਾ ਵੀ ਇਹ ਕੰਮ ਯਾਰ ਮਤਲਬ ਨੋਰਮਲ ਆ ਇੱਥੇ ਇੰਡੀਆ, ਇੱਥੇ ਬਹੁਤ ਜ਼ਿਆਦਾ ਕੰਮ ਆ ਉਹ ਚੀਜ਼ ਲਈ, ਠੀਕ, ਬਹੁਤ ਜ਼ਿਆਦਾ ਮਤਲਬ ਅਹਿਮੀਅਤ ਆ ਉਹ ਚੀਜ਼ ਦੀ ਇੱਥੇ, ਇੱਥੇ ਬਹੁਤ ਪੈਸਾ ਬਣਦਾ ਆ, ਲੋਕ ਜਿਹਨਾਂ ਨੂੰ ਹੱਥੀਂ ਕੰਮ ਹੁੰਦਾ ਅਤੇ ਕੰਮ ਟੈਟੂ ਦਾ ਬਹੁਤ ਕੰਮ ਆ ਇੱਥੇ, ਟੈਟੂ ਬਹੁਤ ਬਣਾਉਂਦੇ ਆ ਲੋਕ, ਠੀਕ ਆ ਨਾ, ਬਹੁਤ ਜ਼ਿਆਦਾ ਇਟਾਲੀਅਨ ਤਾਂ ਇੰਨੇ ਟਾਟੀ ਬਣਾ ਟੈਟੂ ਬਣਾਉਂਦੇ ਆ ਤੁਸੀਂ, ਮਤਲਬ ਕਿ ਨਾ ਆਪਾਂ ਕੁਛ ਵੀ ਨਹੀਂ ਉਹਨਾਂ ਦੇ ਅੱਗੇ, ਸਾਰਾ ਸਰੀਰ ਮਤਲਬ ਕਿ ਤੁਸੀਂ ਦੇਖਿਆ ਹੋਣਾ ਗੋਰੇ ਬਣਾਉਂਦੇ ਆ, ਤੇ ਇਹ ਚੀਜ਼ਾਂ ਦਾ ਬਹੁਤ ਕੰਮ ਆ। ਪਰ ਜੇ ਤੁਸੀਂ ਚਾਹੁੰਦੇ ਆ ਵੀ ਮੈਂ ਕੋਈ ਵੱਡੀ ਕੰਪਨੀ, ਕਿਉਂਕਿ ਕਈ ਕੰਪਨੀਆਂ ਇੱਧਰ ਇੰਡੀਆ ਹੈਗੀਆਂ ਆ, ਪਰ ਓਨਲੀ ਤੁਹਾਨੂੰ ਔਨਲਾਈਨ ਅਪਲਾਈ ਕਰਨਾ ਪੈਂਦਾ ਆ, ਤੁਹਾਨੂੰ ਮਤਲਬ ਕਿ ਔਨਲਾਈਨ ਐਪਲੀਕੇਸ਼ਨ ਅਪਲਾਈ ਕਰਨਾ ਪੈਂਦਾ, ਫਿਰ ਇੱਥੋਂ ਦੀ ਆਫਰ ਲੈਟਰ ਆਉਂਦੇ ਆ, ਫਿਰ ਤੁਸੀਂ ਅੰਬੈਸੀ 'ਚ ਜਾਣਾ ਆ, ਠੀਕ ਆ, ਉੱਥੇ ਜਾ ਕੇ ਤੁਸੀਂ ਆਪਣਾ ਆਫਰ ਲੈਟਰ ਦਿਖਾਉਣਾ ਵੀ ਆਹ ਬੰਦੇ ਨੇ, ਇੱਦਾਂ ਵੀ ਕਈ ਬੰਦੇ ਆਏ ਇੱਥੇ, ਆਪਣਾ ਮੇਰੇ ਸਾਊਥ ਤੋਂ ਪਹਿਲਾਂ ਫਰੈਂਡ ਸੀਗੇ ਇੱਥੇ ਇਟਲੀ ਦੇ ਵਿੱਚ, ਉਹ ਇੱਦਾਂ ਹੀ ਇੱਥੇ ਕੰਮ ਕਰਨ ਆਏ ਸੀਗੇ, ਪਰ ਉਹਦੇ ਤੁਹਾਨੂੰ ਉਹ ਆਫਰ ਲੈਟਰ ਮੰਗਾਉਣਾ ਪੈਣਾ ਇੰਡੀਆ ਤੋਂ। ਫਿਰ ਇੱਥੇ ਟਰੱਕਾਂ, ਜਿਹੜੇ ਟਰੱਕ ਦਾ ਲਾਇਸੈਂਸ ਕਰੋ ਇੱਥੇ ਆ ਕੇ, ਟਰੱਕ ਦਾ ਤਾਂ ਇੰਨਾ ਕੰਮ ਆ ਨਾ, ਇੰਨਾ ਕੰਮ ਆ, ਤੁਸੀਂ ਤੁਹਾਨੂੰ ਲੋਕ ਆਪ ਖਿੱਚ ਕੇ ਲੈ ਕੇ ਜਾਣਗੇ, ਮਤਲਬ ਇੰਨਾ ਕੰਮ ਆ ਲੋਕਾਂ ਦਾ ਇੱਥੇ। ਫਿਰ ਤੁਸੀਂ ਬੇਬੀ ਸਿਟਿੰਗ ਕਰ ਸਕਦੇ ਆ, ਕਿਉਂਕਿ ਮੇਰੇ ਮੈਂ ਆਪ ਕਈ ਵਾਰੀ ਦੇਖਿਆ ਕਈ ਲੇਡੀਜ਼ ਜਿਹੜੇ ਘਰ ਰਹਿੰਦੀਆਂ ਆ ਉਹ ਆਪਣੇ ਜਿੱਦਾਂ ਗੋਰੇ ਹੈਗੇ ਆ, ਬੋਲੀ ਸਿੱਖੋ, ਗੋਰਿਆਂ ਕੋਲ ਜਾਓ, ਉੱਥੇ ਕਈ ਇੱਦਾਂ ਦੀ ਉਹਨਾਂ ਦੀ ਫੈਮਿਲੀ ਦੇ ਵਿੱਚ ਪਰਸਨ ਹੈਗੇ ਆ, ਕੁੜੀਆਂ ਆ, ਬੱਚੇ ਆ ਉਹਨਾਂ ਦੇ, ਜਿਹਨਾਂ ਨੂੰ ਤੁਸੀਂ ਬੇਬੀ ਸਿਟਿੰਗ ਕਰ ਸਕਦੇ ਹੋ, ਇੱਕ ਘੰਟੇ ਦਾ 10-10-20 ਯੂਰੋ ਤੁਹਾਨੂੰ ਦਿੰਦੇ ਆ। ਤੁਸੀਂ ਸਿਰਫ ਕੀ ਕਰਨਾ ਆ, ਇੱਕ ਬੱਚੇ ਨੂੰ ਆਪਣੇ ਘਰੇ ਰੱਖਣਾ ਜਾਂ ਉਹਨਾਂ ਦੇ ਘਰੇ ਜਾ ਕੇ ਇੱਕ ਅੱਧਾ ਘੰਟਾ ਜਾਂ ਘੰਟਾ 2 ਘੰਟੇ ਜਿੰਨੇ ਘੰਟੇ ਉਹਨਾਂ ਨੇ ਕੰਮ ਕਰਨਾ ਤੁਸੀਂ ਉਹਨਾਂ ਦੀ ਬੇਬੀ ਸਿਟਿੰਗ ਵੀ ਕਰ ਸਕਦੇ, ਇਹ ਵੀ ਕੰਮ। ਫਿਰ ਤੁਸੀਂ ਕੰਮ ਵਰਕ ਫਰੋਮ ਹੋਮ ਵੀ ਕਰ ਸਕਦੇ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਸਮਝਾਵਾਂਗਾ, ਤੁਸੀਂ ਵਰਕ ਫਰੋਮ ਹੋਮ ਵੀ ਕਰ ਸਕਦੇ ਆ। ਉਹ ਕੰਮ ਕਿੱਦਾਂ ਦੇ ਆ ਤੁਸੀਂ ਆਪਣੇ ਬੰਦਿਆਂ ਨੂੰ ਪੁੱਛ ਸਕਦੇ ਆ, ਉਹ ਕੰਮ ਦੇ ਵਿੱਚ ਤੁਹਾਨੂੰ ਉਹਨਾਂ ਨੇ ਸਮਾਨ ਦੇ ਜਾਣਾ ਹੈਗਾ ਆ, ਤੁਸੀਂ ਘਰ ਰੈਡੀ ਕਰਕੇ ਰੱਖਣਾ, ਉਹਨਾਂ ਨੇ ਉਹ ਦਿਨ ਤੁਹਾਨੂੰ ਮਤਲਬ ਕਿ ਟਾਈਮ ਦੱਸ ਦੇਣਾ ਵੀ ਆਪਾਂ ਹਫ਼ਤੇ ਬਾਅਦ ਆਵਾਂਗੇ, 2 ਹਫ਼ਤੇ ਬਾਅਦ ਆਉਂਗੇ, ਤੁਸੀਂ ਆਹ ਪੇਟੀ ਤਿਆਰ ਕਰ ਦਿਓ। ਉਹ ਕਈ ਤਰ੍ਹਾਂ ਸਮਾਨ ਹੁੰਦਾ, ਕੋਈ ਜਰਾਬਾਂ ਦਾ ਕੰਮ ਆ, ਕੋਈ ਸਟਿੱਕਰ ਬਣਾਉਣੇ ਆ, ਕੋਈ ਹੋਰ ਚੀਜ਼ ਹੈਗੇ ਆ, ਕੋਈ ਮਤਲਬ ਬਹੁਤ, ਕੋਈ ਗੱਤਿਆਂ ਦਾ ਕੰਮ ਆ, ਕੋਈ ਪ੍ਰਿੰਟਿੰਗ ਦਾ ਕੰਮ ਆ, ਬਹੁਤ ਕੰਮ ਆ ਇੱਥੇ, ਠੀਕ ਆ ਨਾ। ਉਹ ਤੁਸੀਂ ਮਤਲਬ ਕੰਮ ਵੀ ਕਰ ਸਕਦੇ ਆ, ਪਰ ਤੁਹਾਨੂੰ ਉਹਦੇ ਲਈ ਤੁਹਾਨੂੰ ਆਪਣੇ ਜਿਹੜੇ ਬੰਦੇ ਇੱਧਰ ਦਾ ਕੰਮ ਪਹਿਲਾਂ ਹੀ ਕਰਦੇ ਪਏ ਉਹਨਾਂ ਨਾਲ ਪੁੱਛਣਾ ਪੈਣਾ ਆ। ਉਹ ਇੱਕ ਉਹਨਾਂ ਦਾ ਹੀ ਸਮਾਨ ਹੁੰਦਾ ਆ, ਉਹ ਸਮਾਨ ਤੁਹਾਨੂੰ ਮਤਲਬ ਛੱਡ ਜਾਣਾ ਉਹਨਾਂ ਨੇ, ਉਹ ਸਮਾਨ ਫਿਰ ਜਦੋਂ ਬਣ ਗਿਆ ਤੁਸੀਂ ਰੈਡੀ ਕਰਤਾ, ਤੁਹਾਨੂੰ ਡੇਟ ਦੱਸ ਦੇਣੀ, 1 ਤਰੀਕ ਤੋਂ ਪਹਿਲਾਂ ਤੁਸੀਂ ਉਹ ਕਰ ਸਕਦੇ ਹੈਗੇ ਆ। ਅਤੇ ਇੱਦਾਂ ਦਾ ਕੰਮ ਵੀ ਮਿਲਦੇ ਹੈਗੇ ਇਟਲੀ ਦੇ ਵਿੱਚ। ਠੀਕ ਆ ਜੀ, ਹੁਣ ਤੁਸੀਂ ਲਾਈਕ ਕਰਨਾ ਵੀਡੀਓ ਨੂੰ, ਅਤੇ ਕਮੈਂਟ ਕਰਨਾ ਜੇ ਕਿਸੇ ਨੂੰ ਨਹੀਂ ਕੋਈ ਸਮਝ ਲੱਗੀ ਹੈਗੀ, ਅਤੇ ਮੈਨੂੰ ਕਮੈਂਟ ਕਰਕੇ ਪੁੱਛ ਲਈਓ। ਅਤੇ ਜੇ ਤੁਹਾਨੂੰ ਕੋਈ ਚੀਜ਼ ਇਟਲੀ ਬਾਰੇ ਪੁੱਛਣਾ ਚਾਹੁੰਦੇ ਆ ਉਹ ਮੈਨੂੰ ਥੱਲੇ ਕਮੈਂਟ ਕਰਕੇ ਪੁੱਛ ਲਈਓ, ਅਤੇ ਮੈਂ ਇੰਟਰੋ ਬਣਾਈ ਆ ਉਹ ਵੀ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ 'ਚ, ਮੈਂ ਪਹਿਲੀ ਵਾਲੀ ਆਹ ਵਾਲੀ ਵੀਡੀਓ 'ਚ ਉਹ ਇੰਪਲੀਮੈਂਟ ਕੀਤੀ ਆ। ਕੋਈ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਕਮੀ ਜਾਂ ਪੇਸ਼ੀ ਲੱਗਦੀ ਆ ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਅਤੇ ਜਾਂ ਪੁੱਛ ਵੀ ਸਕਦੇ ਹੈਗੇ ਆ ਵੀ ਭਾਜੀ ਆਹ ਕਿੱਦਾਂ ਕੀਤੀ ਹੈਗੀ। ਆਪਾਂ ਨੂੰ ਫ੍ਰੀ ਆ, ਕੋਈ ਟੈਨਸ਼ਨ ਨਹੀਂ ਹੈਗੀ, ਜੋ ਵੀ ਆਪਾਂ ਤੁਹਾਨੂੰ ਸਾਰਾ ਕੁਝ ਸਿਖਾ ਦੇਣਾ ਵੀ ਕਿੱਦਾਂ ਇਟਲੀ 'ਚ ਰਹਿਣਾ ਆ, ਕਿੱਦਾਂ ਲਾਇਸੈਂਸ ਕਰਨਾ। ਹੁਣ ਦੱਸੋ, ਆਪ ਦੱਸੋ ਤੁਸੀਂ ਆਪਾਂ ਕਿਹੜੇ ਵੀਡੀਓ ਪਾਈਏ, ਕੀ ਆ ਕੀ ਵਨ ਨੂੰ ਪਾਈਏ, ਕਿਹੜੀ ਚੀਜ਼ 'ਤੇ ਪਾਈਏ, ਆਪਾਂ ਸਾਰੀਆਂ ਤੁਹਾਨੂੰ ਦੱਸ ਦੇਣਾ, ਖਿਲਾਰ ਦੇਣਾ ਆਪਾਂ ਇਟਲੀ ਦੇ ਬੋਲੀ ਬੋਲੀ ਸਭ ਕੁਝ ਸਿਖਾ ਦੇਣੀ ਤੁਹਾਨੂੰ, ਤੁਹਾਨੂੰ ਐਨ ਇਟਾਲੀਅਨ ਬਣਾ ਲੈਣਾ ਆਪਾਂ। ਠੀਕ ਆ ਜੀ, ਚਲੋ ਮਿਲਦੇ ਨੈਕਸਟ ਵੀਡੀਓ, ਟਿਲ ਦੈਨ ਬਾਏ, ਟੇਕ ਕੇਅਰ।